ਕਾਰੀ ਸਾਈ ਮਦਨੀ ਸਾਹਿਬ ਜੋ ਆਪਣੀ ਪੁਰਸੋਸ ਆਵਾਜ਼ ਮੈਂ ਨਾਦੀਆ ਕਲਾਮ ਪਾਕ ਪੇਸ਼ ਫਰਮਾ ਰਹੇ ਥੇ ਅੱਲਾ ਪਾਕ ਸੇ ਦੁਆ ਹੈ ਅੱਲਾ ਪਾਕ ਆਰ ਸਾਹਿਬ ਕੀ ਉਮਰ ਮੈਂ ਇਲਮ ਮੈਂ ਉਮਰ ਮੈਂ ਬਰਕਤ ਨਸੀਬ ਫਰਮਾਏ ਜਾਮੀਆਂ ਨੌਮਾਨੀਆ ਜਹਾਂ ਆਪ ਤਸ਼ਰੀਫ ਫਰਮਾ ਹੈ ਅਲਹਮਦੁਲਿਲਾ ਅਲਹਮਦੁਲਿਲਾ آپ حضرات کی دعاؤں کی برکت سے اللہ پاک نے اس سال ایک سال کے مختصر وقت میں الحمدللہ 25 طلبات کو قرآن پاک حفظ کرنے کی سعادت عطا فرمائی سب کہیں الحمدللہ ماشاءاللہ آج نہیں طلبات کی حوصلہ افزائی کے لیے ہم سب یہاں جمع ہیں اللہ پاک نے قرآن پاک کے ساتھ جس چیز کا تعلق ہوا اس کو اونچا کر دیا آج ہم بھی قرآن پاک کی نسبت سے یہاں بیٹھیں گے انشاءاللہ اللہ ہمیں بھی دنیا آخرت میں بلندی عطا فرمائیں گے ہمارے مہمان خطیب پاکستان حضرت مولانا احسان الحق صاحب راشدی آپ کے سامنے تشریف فرما ہے میں بلا تاخیر ان کی خدمت میں گزارش کروں گا حضرت مولانا احسان الحق صاحب راشدی حضرت بیان فرمائیں حفاظت فرض ہے ختم نبوت کی
جامعہ نومانیہ صادق آباد میں غلام آباد تیرواں سالانہ جلسہ بھائی دستار بندی و دوپٹہ پوشی تقسیم اسناد اور انشاءاللہ ہے یہ سالانہ جلسہ تقسیم اسناد
دستار بندی دوپٹہ پوشی لیکن اس دفعہ یہ عنوان جڑا متعین کیتا گیا وہ اس وقت ملکی حالات کے پیش نظر ختم نبوت کے مسئلے کو موضوع کے طور پر متعین کیتا گیا. میں انشاءاللہ چند گلاں کر کے اجازت چاہوں گا کیونکہ جدوں باہر والے حضرات دوسرے اضلاع چوں سفر کر کے تشریف لے آن انہاں دی قدردانی دا حق ہے کہ پھر تواڈے اور انہاں دے درمیان زیادہ دیر حائل نہیں رہنا چاہیے. ایک سوال دا اکثر جڑے کائنات نے وہ بہادری کر لیندے جرت کر لیندے جڑے نہیں کرتے ذہن دے وچ ایک چیز کو ہوتی ہے کہ اگر مرزائی قادیانی اذان کہہ دیں گے تو حج کی چلو اذان کہہ دے اچھا کام اگر قادیانی مسجد بنا دیں گے تو کہڑی حج اچھا کام ہے مسجد بنانے کی حج ہے. یہ اکثر ذہن کے اندر اشکال ہوتا رہتا کہ یار مسجد بنا تو انہوں نے روک دیے اذان کہہ تو انہوں نے روک دیے کلمہ لکھن تو انہوں نے روک دیے بھی اپنے مکانہ کے بعد کلمہ نہیں لکھنا. یار یہ سمجھ نہیں آتی گل کہ یہ کیوں اس طرح کی جڑا سوال ذہن دے وچ اٹھدا ہے یا کوئی بندہ زبان تو بھی ادا کر دیندا ہے اسی کر کے انہوں نے روکیا جاتا بھی یہ کام تسلی کر دیا. اس سوال کی وجہ سے انہوں نے روکیا جاتا کہ یہ نہیں کام کرنے تو یہ روکن والا کون ہے. پاکستان کا قانون لکھا ہوا ہے کہ قادیانی اسلام دیا وہ چیزاں جہاں یہ دس دیا نے کہ یہ بندہ مسلمان ہے ظاہر کر دیا نے کہ یہ بندہ مسلمان ہے اسلام دیا نشانیاں تے علامات نے یہ انہاں نے استعمال نہیں کر سکتے. کیوں نہیں کر سکتے؟ اس واسطے نہیں کر سکتے تواڈے گھر دے باہر دو بندے آئے دروازہ کھٹ گیا اسی بچے نوں اندروں بھیجیا جا پتا لگ گیا کون ہے انہیں آ کے دسیا کہ جی ایک لکشمن سنگھ ہے ایک محمد اسلم ہے تسی اندر بیٹھ کے یہ سمجھ گئے کہ ایک سکھ ہے ایک مسلمان ہے. دروازہ کھٹ گیا تسی بچہ باہر بھیجیا بچہ آ گیا تسی کیا کون ہے باہر انہیں کیا ایک بندہ کہتا میرا نام سیتا رام ہے دوسرا کہتا میرا نام محمد علی ہے تو اسی سمجھ گیا کہ ایک مسلمان ہے ایک ہندو ہے. دروازہ کھٹ گیا تو اسی بچے کو کیا جا پتا لگ گیا جنہیں دروازہ کھٹ گیا انہیں آ کے کہا کہ ایک بوٹا مسیح ہے ایک محمود احمد ہے تو اسی سمجھ گیا کہ ایک بندہ کرسچن عیسائی ہے ایک بندہ مسلمان ہے. پھر دو بندیاں نے آ کے دروازہ کھڑکایا تو اسی کہا پتا لگ گیا کون بات ایک نے کہا میرا نام احمد محمود ہے دوسرے نے کہا میرا نام محمد مزمل ہے دسو ہوں تو اسی فرق کرو تو اسی یقین نہیں سمجھو گے بھی اکرم محمود اکمل محمود یا محمد مزمل دونوں مسلمان ہیں
ਹਾਲਾਂਕਿ ਉਹਨਾਂ ਚੋਂ ਇੱਕ ਮੁਸਲਮਾਨ ਹੈ ਇੱਕ ਮੁਸਲਮਾਨ ਨਹੀਂ ਹੈ। ਤੁਹਾਨੂੰ ਅੰਦਰ ਬੈਠਿਆਂ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਕਿ ਬਾਹਰ ਜਿਹੜੇ ਦੋ ਆਏ ਨੇ ਉਹਨਾਂ ਚੋਂ ਇੱਕ ਜਿਹੜਾ ਮੁਸਲਮਾਨ ਹੈ ਤੇ ਦੋਵੇਂ ਹੀ ਮੁਸਲਮਾਨ ਨੇ ਕੀ ਪੁੱਛੇ ਨੇ ਇਹਨੂੰ ਕੀ ਕਿਹਾ ਜਾਂਦਾ ਧੋਖਾ ਇਹਨੂੰ ਫਰਾਡ ਕਿਹਾ ਜਾਂਦਾ। ਓਏ ਅੱਲਾਹ ਦੇ ਬੰਦਿਓ ਦੁੱਧ ਵਿੱਚ ਕੋਈ ਧੋਖਾ ਕਰੇ ਦੁੱਧ ਵਰਗੀ ਚਿੱਟੀ ਸ਼ੈ ਬਣਾ ਕੇ ਕਵੇ ਦੁੱਧ ਹੈ ਤੁਸੀਂ ਲੈਣ ਨੂੰ ਤਿਆਰ ਨਹੀਂ ਪੁਲਿਸ ਨੂੰ ਛੱਡਣ ਨੂੰ ਤਿਆਰ ਨਹੀਂ ਉਹਦੀ ਗ੍ਰਿਫਤਾਰੀ ਹੁੰਦੀ ਹੈ। ਕੋਈ ਬੰਦਾ ਕਵੇ ਇਹ ਦੇਸੀ ਘੀ ਹੈ ਉਹ ਦੇਸੀ ਨਾ ਹੋਵੇ ਹੋਵੇ ਦੇਸੀ ਵਰਗਾ ਹੀ ਸ਼ਕਲ ਵੀ ਰੰਗ ਵੀ ਕਲਰ ਵੀ ਖੁਸ਼ਬੂ ਵੀ ਸਾਰੀਆਂ ਚੀਜ਼ਾਂ ਉਹਦੀਆਂ ਤਬਦੀਲ ਕਰਦੀਆਂ ਨੇ ਦੇਸੀ ਘੀ ਬਣਾ ਕੇ ਵੇਚ ਰਿਹਾ ਹੈ ਉਹ ਦੇਸੀ ਘੀ ਲੇਕਿਨ ਉਹ ਕੀ ਕਹਿੰਦਾ ਹੈ ਫਰਾਡ ਹੈ। ਅਤੇ ਫਿਰ ਹੁਣ ਇੱਥੇ ਮੈਨੂੰ ਕਹਿਣ ਦਿਓ ਤੁਸੀਂ ਵੀ ਸੁਣਿਆ ਹੋਣਾ ਦੇਖਿਆ ਵੀ ਹੋਣਾ ਉਹ ਸੱਚਾ ਤੁਹਾਡੇ ਮੁਹੱਲੇ 'ਚ ਵੀ ਵਾਕਿਆ ਹੋਵੇ ਕਿਸੇ ਡਾਕਟਰ ਨੂੰ ਹਕੀਮ ਨੂੰ ਪੁਲਿਸ ਗ੍ਰਿਫਤਾਰ ਕਰ ਗਿਆ ਪੁੱਛਿਆ ਗਿਆ ਇਹਨੂੰ ਕਿਉਂ ਪਕੜਿਆ ਉਹਨਾਂ ਨੇ ਕਿਹਾ ਕੋਈ ਸਰਜਨ ਇਹ ਡਾਕਟਰੀ ਕਰਦਾ ਐਮ ਬੀ ਬੀ ਐਸ ਨਹੀਂ ਹੈ ਇਹ ਅਪਾਹਿਜ ਡਾਕਟਰ ਨੰਬਰ ਦੋ ਇੱਕ ਆਦਮੀ ਨਾਕਾ ਲਾ ਕੇ ਖੜਾ ਸੀ ਕਿਸੇ ਨੇ ਥਾਣਾ ਗੁਲਾਮਾਬਾਦ ਨੂੰ ਫੋਨ ਕੀਤਾ ਵੀ ਜਨਾਬ ਉੱਥੇ ਨਾਕਾ ਕਿਹਨੇ ਲਾਇਆ ਉਹਨਾਂ ਕਿਹਾ ਸਾਡੇ ਬੰਦਿਆਂ ਨੇ ਨਹੀਂ ਲਾਇਆ ਉਹਨਾਂ ਕਿਹਾ ਉੱਥੇ ਨਾਕਾ ਲੱਗਿਆ ਫਿਰ ਲਾਇਆ ਕਿਹਨੇ ਉਹਨਾਂ ਨੇ ਕਿਹਾ ਵੀ ਨਾਕਾ ਜਿਹਨੇ ਵੀ ਲਾਇਆ ਤਾਂ ਪਤਾ ਕਰਨਾ ਚਾਹੀਦਾ ਜਦੋਂ ਪਤਾ ਕੀਤਾ ਉਹਨੂੰ ਫੜਿਆ ਪੁੱਛਿਆ ਦੱਸਿਆ ਉਹ ਤਾਂ ਪੁੱਛਦਾ ਹੀ ਵਰਦੀ ਕੁਰਸੀ ਪਾਈ ਖੜਾ ਐਸ ਐਚ ਓ ਬਣ ਕੇ ਖੜਾ ਜਾਂ ਕੋਈ ਪੁਲਿਸ ਦਾ ਬੰਦਾ ਬਣ ਕੇ ਖੜਾ ਔਰ ਬੰਦਿਆਂ ਕੋਲ ਸਾਰਿਆਂ ਕੋਲ ਪੈਸੇ ਲਈ ਜਾਣ ਉਹਨੂੰ ਗ੍ਰਿਫਤਾਰ ਕਰ ਲਿਆ ਉਹਦੇ 'ਤੇ ਮੁਕੱਦਮਾਬਾਜ਼ੀ ਹੋ ਗਈ ਵੀ ਇਸ ਬੰਦੇ ਨੇ ਫਰਾਡ ਕੀਤਾ ਅਤੇ ਜੇ ਕੋਈ ਬੰਦਾ ਉਹਨੂੰ ਪੁੱਛ ਲਵੇ ਬਈ ਯਾਰ ਇਹਨੂੰ ਫੜ ਕੇ ਕੀ ਕਰਨਾ ਜੀ ਇਹ ਵਿਚਾਰੇ ਨੂੰ ਇਹਨੇ ਕਾਲੇ ਕੱਪੜੇ ਹੀ ਪਾ ਲੈਣੇ ਉੱਤੋਂ ਦੀ ਵੈਸੇ ਹੁਣ ਤਾਂ ਕਾਲੇ ਉਹਨਾਂ ਨੇ ਬਦਲਦੇ ਆ ਹੁਣ ਤਾਂ ਇਹ ਵੀ ਪਤਾ ਲੱਗਦਾ ਹੈਗਾ ਵੀ ਹੈ ਕੀ ਇਹ ਜਿਹੜਾ ਜਾ ਰਿਹਾ ਹੁੰਦਾ ਪੁਲਿਸ ਆਦਮੀਆਂ ਇਹਨੂੰ ਰੋਕਣਾ ਨਹੀਂ ਹੁੰਦਾ ਇਹ ਵੀ ਮੈਂ ਇਹਨੂੰ ਪਤਾ ਨਹੀਂ ਸੀਗਾ ਵੀ ਵਰਦੀ ਬਦਲੀ ਹੈ ਅਤੇ ਮੈਂ ਉਹਨਾਂ ਨੇ ਹੱਥ ਲਾ ਕੇ ਕਿਹਾ ਮੈਂ ਕਿਹਾ ਭਾਈਆਂ ਨੇ ਗੱਲ ਸੁਣੀ ਕਹਿੰਦਾ ਮੈਂ ਪੁਲਿਸ ਆਦਮੀ ਮੈਂ ਕਿਹਾ ਯਾਰ ਪੁਲਿਸ ਦਾ ਬੰਦਾ ਭਾਈ ਆਦਮੀ ਉਹ ਕਹਿੰਦਾ ਕੀ ਕਰੋ ਖੈਰ ਇੱਕ ਪੁਲਿਸ ਦਾ ਆਦਮੀ ਨਹੀਂ ਪਰ ਪੁਲਿਸ ਦੀ ਯੂਨੀਫਾਰਮ ਦੇ ਅੰਦਰ ਮੌਜੂਦ ਅਤੇ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਇਹ ਫਰਾਡੀ ਇੱਕ ਫੌਜੀ ਨਹੀਂ ਪਰ ਫੌਜੀ ਦੀ ਯੂਨੀਫਾਰਮ ਪਹਿਨ ਰੱਖੀ ਹੋਵੇ ਫੌਜੀ ਦੀ ਵਰਦੀ ਪਹਿਨ ਰੱਖੀ ਹੋਵੇ ਅਤੇ ਆਖਿਆ ਜਾਂਦਾ ਹੈ ਫਰਾਡੀ ਯੂਨੀਫਾਰਮ ਕਿਸ ਤਰ੍ਹਾਂ ਇਸਤੇਮਾਲ ਕਰ ਸਕਦਾ ਹੈ ਅਗਰ ਪੁਲਿਸ ਵਾਲਾ ਨਹੀਂ ਲੇਕਿਨ ਪੁਲਿਸ ਦੀ ਵਰਦੀ ਪਹਿਨ ਕੇ ਖਲੋਤਾ ਹੈ ਤੇ ਫਰਾਡੀ ਹੈ ਫੌਜੀ ਨਹੀਂ ਫੌਜ ਦੀ ਵਰਦੀ ਪਹਿਨ ਕੇ ਖਲੋਤਾ ਹੈ ਤੇ ਫੌਜ ਫਰਾਡੀ ਹੈ ਫੌਜੀ ਨਾ ਹੋਵੇ ਡਾਕਟਰ ਨਾ ਹੋਵੇ ਹਕੀਮ ਨਾ ਹੋਵੇ ਉਹਨੂੰ ਨਾ ਬੰਦੇ ਮੰਨਣ ਨੂੰ ਤਿਆਰ ਨੇ ਨਾ ਕਾਨੂੰਨ ਮੰਨਣ ਨੂੰ ਤਿਆਰ ਹੈ ਨਾ ਅਦਾਲਤ ਨੂੰ ਛੱਡਣ ਨੂੰ ਤਿਆਰ ਹੈ ਤੇ ਮੇਰੇ ਮੁਸਲਮਾਨ ਭਰਾਓ ਵਿੱਚ ਨਬੀ ਨਾ ਹੋਵੇ ਉੱਤੋਂ ਬਾਬਾਂਗੇ ਦਿਖਾਉਂਦਾ ਹੋਵੇ ਇਹਨੂੰ ਸ਼ਰੀਅਤ ਤਾਂ ਮੰਨਦੀ ਹੋਈ ਨਹੀਂ ਤੇ ਪਾਕਿਸਤਾਨ ਦਾ ਕਾਨੂੰਨ ਵੀ ਨਹੀਂ ਮੰਨਦਾ ਪਾਕਿਸਤਾਨ ਦੇ ਕਾਨੂੰਨ ਦੇ ਅੰਦਰ ਵੀ ਇਹਦੀ ਕੋਈ ਗੁੰਜਾਇਸ਼ ਨਹੀਂ ਨਾ ਡਾਕਟਰੀ ਦੇ ਨਾਮ 'ਤੇ ਫਰਾਡ ਦੀ
ਨਾ ਫੌਜੀ ਦੇ ਨਾਮ 'ਤੇ ਫਰਾਡ ਦੀ, ਨਾ ਪੁਲਿਸ ਦੇ ਸਿਪਾਹੀ ਦੇ ਨਾਮ 'ਤੇ ਫਰਾਡ ਦੀ, ਨਾ ਨਬੂਵਤ ਦੇ ਨਾਮ 'ਤੇ ਫਰਾਡ ਦੀ। ਅਤੇ ਜੇ ਇਹ ਬੰਦਾ ਵੀ ਐਲਾਨ ਆਖੇ, ਮਸੀਤ ਬਣਾਵੇ, ਸਾਰੇ ਕੰਮ ਕਰੇ, ਹੈ ਵਿੱਚੋਂ ਬੇਈਮਾਨ ਹੈ, ਕਾਫਿਰ ਮੁਸਲਮਾਨ ਨਹੀਂ ਹੋ, ਅਤੇ ਮੁਸਲਮਾਨ ਵੀ ਇਹ ਕੰਮ ਕਰਦਾ ਹੈ, ਦੱਸੋ ਫਰਾਡ ਕਿਵੇਂ ਖਤਮ ਕਰਨਾ। ਜਿਹੜਾ ਬੰਦਾ ਇਲਮ ਵਾਲਾ, ਉਹ ਤਾਂ ਸਮਝ ਲਏਗਾ ਵੀ ਆਹ ਫਰਾਡੀ ਏ, ਆਹ ਅਸਲੀ ਏ, ਆਹ ਨਕਲੀ ਏ। ਅਤੇ ਜਿਹੜਾ ਆਮ ਬੰਦਾ ਵਿਚਾਰਾ, ਉਹ ਤਾਂ ਸਮਝੇਗਾ ਆਹ ਵੀ ਮੁਸਲਮਾਨ ਹੈ, ਆਹ ਵੀ ਮੁਸਲਮਾਨ। ਇਹੀ ਵਜ੍ਹਾ ਹੈ ਕਿ ਫਲਸਤੀਨ ਦੇ ਅੰਦਰ ਸੈਂਕੜੇ ਬੰਦੇ ਕਾਦੀਆਨੀ ਹੋ ਗਏ, ਇਹੀ ਸਮਝ ਕੇ ਵੀ ਇਹ ਮੁਸਲਮਾਨ ਹੈ। ਕਸ਼ਮੀਰ ਦੇ ਅੰਦਰ ਬਹੁਤ ਸਾਰੇ ਬੰਦੇ ਇਹਨਾਂ ਦੇ ਹੱਥ 'ਤੇ ਚੜ ਗਏ। ਇਸ ਕਰਕੇ ਸਾਡੇ ਅਕਾਬਰ ਨੇ ਜਨਰਲ ਜ਼ਿਆਉਲ-ਹੱਕ ਮਰਹੂਮ ਦੇ ਜ਼ਮਾਨੇ ਇਹ ਕਾਨੂੰਨ ਪਾਸ ਕਰਵਾਇਆ ਗੌਰਮੈਂਟ ਤੋਂ ਕਿ ਮੁਸਲਮਾਨਾਂ ਵਾਲਾ ਕੰਮ ਮਿਰਜ਼ਈ ਨਹੀਂ ਕਰ ਸਕਦੇ, ਤਾਂ ਕਿ ਕਿਸੇ ਬੰਦੇ ਨੂੰ ਇਹ ਧੋਖਾ ਨਾ ਦੇ ਸਕੇ। ਦੁਰੰਗੀ ਛੋੜ ਕਰ ਯੱਕ ਰੰਗ ਹੋ ਜਾ, ਜਾਂ ਸਰਾਸਰ ਮੋਗ ਹੋ ਜਾ, ਜਾਂ ਸਰਾਸਰ ਸੰਗ ਹੋ ਜਾ। ਦੁਰੰਗੀ ਨਾ ਕਰ, ਸੱਚੇ ਗੁਲਾਮ ਬਣ ਜਾਓ ਤੁਸੀਂ ਸਾਡੇ ਤੇ ਆਓ, ਅਸੀਂ ਤੁਹਾਨੂੰ ਸਿਨੇਮਾ ਬਣਾਉਂਦੇ, ਤੁਹਾਡੀ ਫਿਲਮਾਂ ਕਰਦੇ ਹਾਂ, ਸਾਰੀ ਜ਼ਿੰਦਗੀ ਤੁਹਾਡੇ ਦਸਤੋਂ ਬਾਜ਼ੂ ਬਣ ਕੇ ਜ਼ਿੰਦਗੀ ਗੁਜ਼ਾਰਾਂਗੇ। ਲੇਕਿਨ ਅਗਰ ਤੁਸੀਂ ਇਹ ਸਮਝੋ ਕਿ ਝੂਠੀ ਨਬੂਵਤ ਤੇ ਸੱਚੀ ਨਬੂਵਤ ਦਾ ਪਰਦਾ ਪਾ ਕੇ ਦੁਨੀਆ ਦੇ ਅੰਦਰ ਫਰਾਡ ਕਰਾਂਗੇ, ਤੇ ਅਲਹਮਦੁਲਿਲਾ, ਸ਼ੁਕਰ ਅਲਹਮਦੁਲਿਲਾ, ਨਬੀਆਂ ਦੀਆਂ ਪਛਾਣਾਂ ਬੜੀਆਂ ਸੌਖੀਆਂ ਰੱਖੀਆਂ, ਬਹੁਤ ਸੌਖੀ। ਜਿਹੜਾ ਅੱਲਾਹ ਦਾ ਪੈਗੰਬਰ ਹੁੰਦਾ ਹੈ, ਸਿਰ ਤੋਂ ਲੈ ਕੇ ਪੈਰਾਂ ਤੱਕ ਸੋਹਣਾ ਤੇ ਸੁਨੱਖਾ, ਕਾਮਿਲ ਤੇ ਮੁਕੰਮਲ। ਪੈਗੰਬਰ ਦੀਆਂ ਜ਼ੁਲਫਾਂ ਵੀ ਸੋਹਣੀਆਂ, ਪੈਗੰਬਰ ਦੀਆਂ ਅੱਖਾਂ ਵੀ ਸੋਹਣੀਆਂ, ਪੈਗੰਬਰ ਦੀ ਗਰਦਨ ਵੀ ਸੋਹਣੀ, ਪੈਗੰਬਰ ਦਾ ਨੱਕ ਵੀ ਸੋਹਣਾ, ਪੈਗੰਬਰ ਦੇ ਹੋਂਦ ਵੀ ਖੂਬਸੂਰਤ, ਪੈਗੰਬਰ ਦੇ ਹੱਥ ਵੀ ਖੂਬਸੂਰਤ, ਪੈਗੰਬਰ ਦਾ ਜਿਸਮ ਮੁਬਾਰਕ ਦਾ ਇੱਕ ਇੱਕ ਹਿੱਸਾ ਤੇ ਇੱਕ ਇੱਕ ਉਜ਼ਵ ਖੂਬਸੂਰਤ। ਤੇ ਅਰਸ਼ ਵਾਲੇ ਨੇ ਬੜੀ ਸੋਹਣੀ ਰਿਸ਼ਮ ਵੀ ਰੱਖ ਦਿੱਤੀ ਉਹ ਦੁਨੀਆ ਵਾਲਿਓ, ਪੈਰਾਂ ਤੋਂ ਲੈ ਕੇ ਤੇ ਜ਼ੁਲਫਾਂ ਤੱਕ ਇੱਕ ਨਜ਼ਰ ਮਾਰੋ, ਜਿਸ ਵੇਲੇ ਇੱਕ ਨਜ਼ਰ ਤੁਸੀਂ ਦੇਖ ਲਓਗੇ ਤੇ ਤੁਹਾਡੀ ਨਜ਼ਰ ਫੈਸਲਾ ਕਰੇਗੀ ਸੱਚਾ ਪੈਗੰਬਰ ਕਿ ਝੂਠਾ। ਈਸਾਈ ਆਏ, ਕ੍ਰਿਸਚੀਅਨ ਲੋਕ, ਉਹਨਾਂ ਨੇ ਆ ਕੇ ਆਕਾ ਅਲੈਹਿ ਸਲਾਤੁ ਵਸਲਾਮ ਦੇ ਨਾਲ ਮੁਜ਼ਾਕਰਾਤ ਕੀਤੇ, ਗੱਲਾਂ ਬਾਤਾਂ ਕੀਤੀਆਂ, ਸਵਾਲ ਜਵਾਬ ਕੀਤੇ। ਗੱਲ ਕਿੱਥੇ ਮੁੱਕੀ ਕਿ ਕੱਲ੍ਹ ਨੂੰ ਤੁਸੀਂ ਵੀ ਆ ਜਾਓ, ਮੈਂ ਵੀ ਆ ਜਾਂਦਾ, ਔਰ ਮੈਂ ਆਪਣੇ ਘਰ ਦੇ ਅਫਰਾਦ ਵੀ ਲੈ ਆਉਣਾ, ਅਤੇ ਬਦਦੁਆ ਕਰੀਏ ਕਿ ਯਾ ਅੱਲਾ ਜਿਹੜਾ ਸੱਚਾ ਉਹਨੂੰ ਬਚਾ ਲੈ,
ਜਿਹੜਾ ਕੂੜਾ ਹੈ ਉਹਨੂੰ ਬਰਬਾਦ ਕਰੋ। ਇਹ ਗੱਲ ਕਿਹਨਾਂ ਨਾਲ ਹੋਈ? ਕ੍ਰਿਸਚੀਅਨ ਲੋਕਾਂ ਨਾਲ। ਉਹਨਾਂ ਨੇ ਕਿਹਾ ਜੀ ਸਭ ਟਾਈਮ ਦੇ ਦਿਓ। ਆਪਨੇ ਫਰਮਾਇਆ ਠੀਕ ਹੈ, ਟਾਈਮ ਦੇ ਦਿੱਤਾ। ਕੱਲ੍ਹ ਤੱਕ ਅਸੀਂ ਸੋਚ ਕੇ ਦੱਸਾਂਗੇ। ਉਹਨਾਂ ਦੀ ਆਪਣੀ ਅਲੱਗ ਮਜਲਿਸ ਮੀਟਿੰਗ ਹੋਈ, ਮਖਫੀ ਖੁਫੀਆ ਅਲੱਗ ਕ੍ਰਿਸਚੀਅਨ ਲੋਕਾਂ ਦੀ। ਕੀ ਕਰਨਾ ਕੱਲ ਨੂੰ? ਜਾਣਾ ਮੁਕਾਬਲੇ ਤੇ, ਕਰਨਾ ਮੁਕਾਬਲਾ ਕਿ ਨਹੀਂ ਕਰਨਾ? ਤੇ ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਆਲਮ ਸੀ ਪਾਦਰੀ, ਉਹਨੇ ਗੱਲ ਕੀ ਕੀਤੀ? ਉਹਨੇ ਕਿਹਾ ਬਿਲਕੁਲ ਨਹੀਂ ਜਾਣਾ। ਕਿਉਂ ਨਹੀਂ ਜਾਣਾ? ਕਹਿਣ ਲੱਗਾ ਸ਼ਕਲਾਂ ਨਹੀਂ ਵੇਖੀਆਂ। ਸੁਭਾਨ ਅੱਲਾਹ, ਕਹਿੰਦਾ ਸ਼ਕਲਾਂ ਨਹੀਂ ਵੇਖੀਆਂ, ਮੈਨੂੰ ਖਤਰਾ ਹੈ ਲੱਭ ਲਿਓ ਨੇ, ਮੈਨੂੰ ਕਿੱਥੋਂ ਦੇਖ ਕੇ ਫੈਸਲਾ ਕੀਤਾ? ਸ਼ਕਲਾਂ ਨੂੰ ਵੇਖ ਕੇ। ਉਹਨੇ ਕਹਿ ਝੂਠੀਆਂ ਨਹੀਂ ਹੋ ਸਕਦੀਆਂ, ਇਹ ਸੱਚੀਆਂ ਦੀ ਸ਼ਕਲਾਂ। ਤੇ ਕਮਲੀ ਵਾਲੇ ਸੱਲੱਲਾਹੁ ਅਲੈਹਿ ਵਸੱਲਮ ਤਾਲਾ ਤਬਾਰਕ ਵ ਤਾਲਾ ਨੇ ਹੁਸਨੋ ਜਮਾਲ ਦੀ ਸਾਰਿਆਂ ਤੋਂ ਅਲੱਗ ਅਤਾ ਕੀਤਾ। ਅੱਲਾਹੁ ਅਕਬਰ। ਔਰ ਸੈਯਦ ਅਤਾਉਲਾ ਸ਼ਾਹ ਬੁਖਾਰੀ ਰਹਿਮਤੁਲਲਾਹ ਅਲੈਹ ਫਰਮਾਉਂਦੇ ਹੁੰਦੇ ਸਨ, ਫਰਮਾਉਂਦੇ ਸੀ ਉਹ ਬੜਾ ਸੌਖਾ ਜਿਹਾ ਫੈਸਲਾ ਹੈ, ਦਲੀਲਾਂ ਦੀ ਇੱਕ ਪਾਸੇ ਰੱਖੋ। ਕਹਿੰਦੇ ਮੇਰੀ ਫੋਟੋ ਲੈ ਲਓ ਤੇ ਉਸ ਮਜ਼ਦੂਰ ਦੀ ਫੋਟੋ ਲੈ ਲਓ, ਦੋਨਾਂ ਦੀ ਤਸਵੀਰ ਲਿਜਾ ਕੇ ਕਿਸੇ ਗੈਰ ਮੁਸਲਿਮ ਦੇ ਸਾਹਮਣੇ ਰੱਖ ਦਿਓ ਤੇ ਉਹਨੂੰ ਪੁੱਛੋ ਵੀ ਇਹਨਾਂ ਦੋਨਾਂ ਵਿੱਚੋਂ ਤੈਨੂੰ ਨਬੀ ਕਿਹੜਾ ਲੱਗਦਾ ਹੈ? ਕਹਿੰਦੇ ਜੇ ਮੇਰੀ ਤਸਵੀਰ 'ਤੇ ਹੱਥ ਰੱਖ ਲਿਆ ਤਾਂ ਸਾਨੂੰ ਸੱਚਾ ਸਮਝ ਲਾ, ਅਤੇ ਜੇ ਉਹਦੀ ਤਸਵੀਰ 'ਤੇ ਹੱਥ ਰੱਖ ਲਿਆ ਤਾਂ ਆਪਣਾ ਫੈਸਲਾ ਕਰ ਲਿਆ। ਲੇਕਿਨ ਕੁਰਬਾਨ ਜਾਈਏ ਸੈਯਦ ਅਤਾਉਲਾ ਸ਼ਾਹ ਬੁਖਾਰੀ ਰਹਿਮਤੁਲਲਾਹ ਅਲੈਹ, ਕਲਮਾ ਪੜ੍ਹਨ ਵਾਲਿਓ ਗੱਲ ਕਹਿ ਦਿੰਦਾ, ਮੌਕੇ 'ਤੇ ਆਈ ਅਲਹਮਦੁਲਿਲਾਹ ਸੁਮਾ ਅਲਹਮਦੁਲਿਲਾਹ, ਜਿੰਨਾ ਅਕਾਬਰ ਨਾਲ ਤੁਹਾਡਾ ਤਾਲੁਕ ਹੈ ਮੇਰਾ ਤਾਲੁਕ ਹੈ। ਤੇ ਇਹ ਥੋੜ੍ਹੇ ਥੋੜ੍ਹੇ ਅਰਸੇ ਬਾਅਦ ਇਸ ਕਾਨੂੰਨ ਨੂੰ ਛੇੜਿਆ ਜਾਂਦਾ। ਕਿਉਂ ਛੇੜਿਆ ਜਾਂਦਾ? ਉਹ ਚੈੱਕ ਕਰਦੇ ਨੇ ਵੀ ਦੇਖੀਏ ਵੀ ਮੁਸਲਮਾਨ ਸੌਂ ਗਏ ਜਾਗਦੇ ਹੈ। ਇਹ ਤੁਸੀਂ ਦੇਖਿਆ ਨਾ, ਸੱਪ ਮਾਰਦੇ ਹੋ ਤੇ ਫਿਰ ਜਦੋਂ ਸੱਪ ਮਰ ਜਾਂਦਾ ਫਿਰ ਤੁਸੀਂ ਦੂਰੋਂ ਖੜਦੇ ਹੋ, ਉਹਦੀ ਸੋਪੀ ਨਾਲ ਉਹਨੂੰ ਥੋੜ੍ਹਾ ਜਿਹਾ ਲੱਗਦੇ ਕਿ ਵੀ ਇਹ ਜਾਗ ਗਿਆ ਤੇ ਹੈਗਾ ਵੀ ਕਿ ਨਹੀਂ ਕੁਛ। ਜੇ ਤਾਂ ਉਹ ਹਿੱਲੇ ਤੁਸੀਂ ਦੋ ਚਾਰ ਹੋਰ ਮਾਰ ਦਿੰਦੇ ਹੋ, ਜੇ ਉਹ ਲੰਮਾ ਪਿਆਰ ਹੈ ਤੁਸੀਂ ਇਹ ਉਲਟ ਪਲਟ ਕੀਤਾ ਤਾਂ ਸਾਡੇ ਬਸ ਮੁੱਕ ਗਿਆ। ਉਹਨਾਂ ਨੇ ਬੜੇ ਪੈਂਤਰੇ ਬਦਲੇ, ਬਹੁਤ ਕੁਛ ਮੁਸਲਮਾਨਾਂ ਵਾਸਤੇ ਕੀਤਾ ਤੇ ਵਾਕਈ ਮੁਸਲਮਾਨ ਹੈ ਵੀ ਸੁੱਤਾ ਹੋਇਆ। ਲੇਕਿਨ ਮਾਲਕ ਦਾ ਕਰਮ ਹੈ ਕਿ ਜਦੋਂ ਅਕਲ ਦੀ ਇੱਜ਼ਤ ਦਾ ਮਸਲਾ ਆਉਂਦਾ ਇਹ ਉਸ ਵੇਲੇ ਇਗੜਾਈ ਲੈ ਕੇ ਖੜਾ ਹੋ ਜਾਂਦਾ। ਗੱਲ ਹੈ
ممتاز برادری نے اپنے کھڑا کر دیا. اس کر کے مسلمان پاکستان نے اے سمجھ لینا کہ ہاں سو گیا کم رک گیا. نانا پلکھا ہے اے نقشے قدم تے انہاں دے ہے جنہاں نے بڑیاں بڑیاں قربانیاں پیش کی. ایک صحابی حضرت حبیب بن زید رضی اللہ تعالیٰ عنہ جھوٹے نبی دے علاقے میں گزر رہے ہیں, انہیں پڑھ لیا مسلمہ کذاب کے بندے نے جھوٹے نبی کو پیش کرتا ہے. کہہ لگا تیرا کی عقیدہ ہے؟ کہندا صحابی رسول ایک بازو کے ایک ٹنگ کے نام کھڑے ہیں, خون نکل رہے ہیں, خون نچل رہے ہیں, اور پھر وہ سوال کرتا ہے کہ میرا کلمہ پڑھنا ہے کہ نہیں. کہنے نہیں, کہنے نہ دے بازو دوسرا بازو میں اتار, وہ بازو میں اتار دیتا ہے. کہنا کلمہ پڑھنا ہے کہ نہیں؟ کہنے نہیں. کہنے نہیں ٹنگ کی اتار دیتا. کتاب کے وچ کی لکھیا ہے حافظ ابن کثیر رحمت اللہ علیہ نے, کہندے یوں تاوہو ارمن ارمن جسم دے ٹکڑے کر کے بوٹیاں وچوں کٹنا شروع کر دیتا, تے جدوں تک جان باقی سی بار بار اوہدے کولوں سوال کیتا جا رہا سی کہ کہنا ہے کہ او وی اللہ دا رسول ہے. کہن لگے جدوں تک میرے سلام کا ان حجازی غازیوں کو شاہ سواروں کو سلام. سبحان اللہ کا کھو ان حجازی غازیوں کو شاہ سواروں کو سلام. اللہ نے قرآن دیا ہے نوزوئی دعا کی درخواست پر چلے سو تین
ਨਾ ਬੋਲੇ ਹੋ ਸਾਬਤ ਬਨ ਕੈਸ ਦੀ ਵੈਸੇ ਹੀ ਆਵਾਜ਼ ਉੱਚੀ ਸੀ ਐਵੇਂ ਨਾ ਕਈ ਬੰਦਿਆਂ ਦੀ ਆਵਾਜ਼ ਕੁਦਰਤੀ ਤੌਰ ਤੇ ਬਹੁਤ ਵੱਡੀ ਆਵਾਜ਼ ਉੱਚੀ ਬਹੁਤ ਆਵਾਜ਼ ਉੱਚੀ ਸਵੇਰੇ ਨਮਾਜ਼ ਫਜ਼ਰ ਚਹਿਣੀ ਜ਼ੋਹਰ ਚਹਿਣੀ ਅਸਰ ਚਹਿਣੀ ਮਗਰਬ ਚਹਿਣੀ ਸ਼ਾਹ ਚਹਿਣੀ ਫਰਮਾਇਆ ਸਾਬਤ ਬਨ ਕੈਸ ਰਜ਼ੀ ਅੱਲਾਹ ਤਾਲਾ ਨੂੰ ਨਜ਼ਰ ਆ ਰਿਹਾ ਕੀ ਗੱਲ ਹੈ ਕਹਿੰਦੇ ਹਜ਼ਰਤ ਜੀ ਐਤ ਜੋ ਨਾਜ਼ਲ ਹੋ ਗਈ ਤੇ ਉਹਨਾਂ ਦੀ ਆਵਾਜ਼ ਵੈਸੇ ਉੱਚੀ ਹੈ ਤੇ ਉਹ ਕਹਿੰਦੇ ਵੀ ਮੇਰੀ ਤਾਂ ਰੱਬ ਵੱਲੋਂ ਆਵਾਜ਼ ਉੱਚੀ ਹੈ ਇਹ ਨਾ ਹੋਵੇ ਕਿ ਮੈਂ ਤਾਂ ਉੱਦਾਂ ਹੀ ਬੋਲਾਂ ਆਪਣੀ ਆਦਤ ਦੇ ਮੁਤਾਬਿਕ ਤੇ ਕਿਤੇ ਮੇਰੇ ਆਮਾਲ ਹੀ ਨਾ ਬਰਬਾਦ ਹੋ ਜਾਣ ਈਮਾਨ 'ਚ ਨਾ ਫਰਕ ਆ ਜਾਵੇ ਆਕਾ ਅਲੈਹਿ ਸਲਾਤੁ ਵਸਲਾਮ ਨੇ ਫਰਮਾਇਆ ਕਿ ਉਹਨੂੰ ਜਾ ਕੇ ਪੈਗਾਮ ਦਿਓ ਕਿ ਆ ਜਾ ਆ ਜਾ ਲਾਜਪਨ ਫੁੱਲਾ ਨਫਸਨ ਇੰਨਾ ਗੁਸਾ ਜਿਹੜੇ ਬੰਦੇ 'ਚ ਜਿੰਨੀ ਹਿੰਮਤ ਆ ਉਹਨਾਂ ਦੀ ਜੀਨ 'ਤੇ ਅਮਲ ਹੈ ਫਰਮਾਇਆ ਸ਼ਹਾਦਤ ਹੋਏਗੀ ਔਰ ਤੇਰੀ ਆਖਰੀ ਮੰਜ਼ਲ ਜੰਨਤ ਹੋਏਗੀ ਤੇਰੀ ਜ਼ਿੰਦਗੀ ਨੇਕ ਬਖਤੀ ਵਾਲੀ ਔਰ ਤੇਰੀ ਮੌਤ ਸ਼ਹਾਦਤ ਵਾਲੀ ਔਰ ਤੇਰੀ ਆਖਰੀ ਟਿਕਾਣਾ ਮੰਜ਼ਲ ਜੰਨਤ ਹੋਏਗੀ ਤੈਨੂੰ ਘਬਰਾਉਣ ਦੀ ਲੋੜ ਨਹੀਂ ਤੇ ਆਕਾ ਅਲੈਹਿ ਸਲਾਤੁ ਵਸਲਾਮ ਦੀ ਹਯਾਤ ਤੈਯਬਾ ਜਿਹਨੇ ਝੂਠੀ ਨਬੂਵਤ ਦਾ ਦਾਅਵਾ ਕੀਤਾ ਮੁਸਲਮਾਨ ਕਜ਼ਾਬ ਉਹਦੇ ਖਿਲਾਫ਼ ਜਿਹਾਦ ਕੀਤਾ ਸੈਯਦਨਾ ਸਿੱਦੀਕ ਅਕਬਰ ਰਜ਼ੀ ਅੱਲਾਹੁ ਤਾਲਾ ਉਹਨੇ ਉਹ ਜੰਗੇ ਜਮਾਮਾ ਆਖਿਆ ਜਾਂਦਾ ਹੈ ਉਸ ਜੰਗ ਦੇ ਵਿੱਚ ਇਹ ਸਿਹਾਬੀ ਵੀ ਸਨ ਸਾਬਤ ਬਿਨ ਕੈਸ ਰਜ਼ੀ ਅੱਲਾਹੁ ਤਾਲਾ ਤੇ ਆਕਾ ਨੇ ਕੀ ਫਰਮਾਇਆ ਸੀ ਕਿ ਮੌਤ ਸ਼ਹਾਦਤ ਦੀ ਹੋਈ ਤੇ ਤੇਰੀ ਮੰਜ਼ਲ ਜੰਨਤ ਹੋਈ ਕਲਮਾ ਪੜ੍ਹਨ ਵਾਲੇ ਤਵੱਜੋ ਕਰਨਾ ਹਜ਼ਰਤ ਖਾਲਿਦ ਬਿਨ ਵਲੀਦ ਰਜ਼ੀ ਅੱਲਾਹੁ ਤਾਲਾ ਅਨਹੁ ਵੀ ਉਸ ਜੰਗ ਵਿੱਚ ਸਨ ਬਦਰੀ ਸਿਹਾਬੀ ਵੀ ਉਸ ਜੰਗ ਵਿੱਚ ਸਨ ਉਹਦੇ ਸਿਹਾਬੀ ਵੀ ਉਸ ਜੰਗ ਦੇ ਵਿੱਚ ਸਨ ਬੈਦੇ ਰਿਜ਼ਵਾਨ ਵਾਲੇ ਵੀ ਉਸ ਜੰਗ ਦੇ ਵਿੱਚ ਸਨ ਬੜੇ ਬੜੇ ਸਹਾਬਾ ਇਕਰਾਮ ਅਜਲ ਸਹਾਬਾ ਇਕਰਾਮ ਉਹਦੇ ਅੰਦਰ ਸ਼ਰੀਕ ਸੀ ਔਰ ਖਾਸ ਤੌਰ 'ਤੇ ਸੈਯਦਨਾ ਸਿੱਦੀਕ ਅਕਬਰ ਨੇ ਭੇਜੇ ਸਨ ਸਾਰੇ ਇਕੱਠੇ ਕਰਕੇ ਫਰਮਾਇਆ ਜਾਓ ਅੱਲਾਹ ਸ਼ਾਇਦ ਤੁਹਾਡੀ ਵਜ੍ਹਾ ਨਾਲ ਫਤਿਹ ਅਤਾ ਫਰਮਾਏ ਕਿਉਂਕਿ ਜੰਗ ਬੜੀ ਸਖਤ ਲੜੇ ਬੜੇ ਤਕੜੇ ਉਹ ਬੰਦੇ ਮੁਕਾਬਲੇ ਦੇ ਅੰਦਰ ਤੇ ਸਾਬਤ ਬਿਨ ਕੈਸ ਰਜ਼ੀ ਅੱਲਾਹੁ ਤਾਲਾ ਨੇ ਫਰਮਾਇਆ ਸੀ ਕਿ ਤੂੰ ਸ਼ਹੀਦ ਹੋਏਗਾ ਤੇਰਾ ਨਤੀਜਾ ਜੰਨਤ ਹੋਏਗਾ ਤੇਰੀ ਜ਼ਿੰਦਗੀ ਬੜੀ ਸ਼ਹਾਦਤ ਵਾਲੀ ਹੋਏਗੀ ਤੇ ਨਾਰਾ ਕੀ ਸੀ ਉਸ ਜੰਗ ਵਿੱਚ ਸਿਹਾਬਾ ਦਾ ਕਲਮਾ ਪੜਨ ਵਾਲਿਓ ਜੰਨਤ ਵੱਲ ਚਲੋ ਜੰਨਤ ਵੱਲ ਚਲੋ ਜਿਹੜਾ ਹੁਣ ਖਤਮੇ ਨਬੂਵਤ ਤੇ ਕੁਰਬਾਨੀ ਦਿੰਦਾ ਉਹ ਵੀ ਜੰਨਤ ਵੱਲ ਨਹੀਂ ਜਾਵੇ ਇਸ ਕਰਕੇ ਕੋਈ ਭੁਲੇਖੇ ਚ ਨਾ ਰਵੇ ਅਸੀਂ ਹੁਣ ਮੱਕੀ
راجدار ختم نبوت آخری گزارش ایک اپنے اکاؤنٹ تو کہ کشمیر دے اندر میری معلومات دے مطابق حلے قومی اسمبلی دی کارروائی دے نال قادیانیاں دا غیر مسلم ہونا قانونی کارروائی دے مطابق مکمل نہیں ہوئے تے ساڈے اکاؤنٹ اے تے غور و فکر کر کے اس نقطے نوں بھی سامنے رکھ کے دے تے محنت کرنی چاہیے اگر ہو چکے تے الحمدللہ نمبر دو دوسری حکومت تو گزارش ہے کہ جڑے مسئلے نوں چھیڑیا گیا ختم نبوت دے مسئلے نوں او دا ادھا کام مکمل ہو گیا ہلے کچھ حصہ او دا باقی ہے وہ کیڑا باقی ہے کہ حکومت نے کمیٹی بنائی راجہ ظفر الحق اور ادھے نال دو ممبر ہو سن کہ تحقیق کرو کہڑے بندے نے قانون چھیڑ خانی کیتی ہے آپ کا ختم نبوت دے بارے اس کمیٹی نے رپورٹ پیش کر دیتی بھائی اینا بندے نے چھیڑ خانی کیتی ساڈا ایک مطالبہ ہے کہ وہ جہاں بندے نے چھیڑ خانی کیتی ہے حکومت اس رپورٹ کو شائع کرے سانو پتا لگے کنے سارے آقا دی عزت مت پاؤن کی کوشش کی کنے اس قانون نو چھیڑن کی کوشش کی نمبر دو جنہاں نے اس قانون نو چھیڑن کی کوشش کی انہاں نو گورنمنٹ نوں چاہیے سزا دے تاکہ اگے تو کوئی بندہ آقا دے اس قانون نو انگلی نہ لا سکے اور تیسری گزارش تہاڈے تو ہے کہ سو نہیں جانا آقا علیہ الصلوۃ والسلام دی ختم نبوت دا جیڑا قانون ہے اللہ دے فضل و کرم نال بڑی قربانیاں تو بعد ایک قانون بنیا ایدے پیچھے بہت لمبی چوڑی محنت ہے بہت محنت ہے تے ہن اے قانون بن گیا ہے ہن اینوں توڑن واسطے کافر کافراں دے ایجنٹ وقتاً فوقتاً کوشش کرتے رہندے نے تے ہن تسی جاگدے رہنا ہے اور کوشش کرنی ہے کہ اج تو بعد جدوں کبھی آقا دی ختم نبوت تے کوئی بھی کسی قسم دا حرف آن دا موقع آیا تے اللہ دے فضل و کرم نال اسی آقا دی ختم نبوت دے دفاع واسطے ہر طرح تیار رہاں گے نا انشاءاللہ اللہ دے فضل و کرم نال وآخر دعوانا الحمدللہ ایک بیٹے نے میری ٹپ دیتی ہے کہ میرا نام تحسین ہے میری نانی کا نام جو میں لکھے ان کی آنکھوں کا آپریشن ہے دعا فرمائیں اللہ کو صحت یابی اچھا بھائی اللہ سانو بھی جڑے اتنے ساتھی موجود نے میں جڑے بیمار نے جڑے سارے گھروں چ بیمار نے ہسپتالوں چ بیمار نے اللہ سب بیماروں کو شفائے کاملا عاجلا مستقرا نصیب فرمائے ماشاءاللہ جزاکم اللہ خیرا اللہ پاک سے دعا ہے اللہ پاک مولانا حافظ صاحب کی عمر میں اکرم میں عمر میں برکت عطا فرمائے ہماری خوش قسمتی ہے مقرر شعلہ بیان خطیب پاکستان قاضی مطیع اللہ صاحب تشریف لا چکے ہیں آپ حضرات کی دعاؤں کی برکت سے اور آپ حضرات کے دل کی تمنا آپ کی آرزو آپ کی خواہش اللہ پاک نے پوری فرمائی میں نے قاضی صاحب سے درخواست کی کہ ہمارے طلباء کی یہ چاہت ہے کہ آپ بے شک دو منٹ کے لیے تشریف لائے اپنی زیارت کرائے میں ٹائم نہیں لینا چاہتا قاضی صاحب کا لمبا سفر ہے اللہ پاک سے دعا ہے اللہ تعالیٰ قاضی مطیع اللہ صاحب کی عمر میں عمل میں علم میں برکتیں نصیب فرمائے دعوت خطاب دے رہا ہوں پاکستان کی معروف و مشہور و معروف شخصیت حضرت مولانا قاضی مطیع اللہ صاحب تشریف لا رہے ہیں قاضی مطیع اللہ صاحب